ਛੇਤੀ ਤਾਂ ਚੰਗੀ ਹੁੰਦੀ ਹੈ, ਜਿਗਰ ਵੱਧਦਾ ਇਹ 'ਚ ਕਿਆ ਲੱਗੇ ਫਿਰ ਜਗਰ ਵੱਧਦਾ ਹੁੰਦਾ, ਮੈਨੂੰ ਸਕੀ ਭੁੱਖ ਵੱਧਦੀ ਹੈ ਬੱਚੇ ਦੀ। ਹਾਂ ਮੈਨੂੰ ਲੱਗੀ ਸੀ ਇਤਕੀ ਹੋਰ ਸਭ ਬੱਚਿਆਂ ਨੂੰ ਲੱਗਦੀ ਹੈ, ਤਾਂ ਹੀ ਭੁੱਖ ਵੱਧਦੀ ਹੈ। ਇੰਨੇ ਕੁ ਦੁੱਧ ਤੋਂ ਫਿਰ ਇੰਨਾ ਦੁੱਧ ਇੰਨਾ ਫਿਰ ਇੰਨਾ, ਫਿਰ ਵੱਡੇ ਗਲਾਸ ਪੀ ਜਾਂਦਾ, ਫਿਰ 2-2 ਰੋਟੀਆਂ ਖਾਣ ਲੱਗ ਜਾਂਦਾ। ਹੈਲੋ ਵੀਡੀਓ ਬਣੀ ਜਾਂਦੀ ਹੈ। ਆ ਗਈ ਸਮਾਈਲਾਂ, ਆ ਗਈ ਸਮਾਈਲਾਂ। ਡਾਈ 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 ਲਾ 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 ਲਾ।